दोस्तों यूके टूरिस्ट वीजा उम्र सिर्फ 22 साल आफ्टर 3 रिफ्यूजल्स और एक पैप तीन रिफ्यूजल दोस्तों इन्होंने वक्रे वक्रे एजेंट्स तो हुई सी और पैप भी किसी एजेंट ने अपलाई की पैप भी डिसक्वालीफाई हो गई। उस तो बाद इन्होंने सामने अप्रोच किया इन्होंने प्रॉपर डॉक्यूमेंट्स दसे मैं कि सर आई गलतियां हो गई हैं इन्होंने प्रॉपर सही करो। उस तो बाद अभी फ्रैश एप्लीकेशन अपलाई करांगे। फ्रैश एप्लीकेशन अपलाई की 22 ईयर एज अज यूके का वीजा आ गया। ही इज़ वेरी मच हैप्पी। बाकी गल्लां आपां सांझे करते हैं सर। करणजीत सिंह जी सब तो पहला सर बहुत बहुत मुबारक तुहानू तुहाडे यूके वीजे दीआं 22 साल की उम्र आफ्टर सी रिफ्यूजल सर कितनी खुशी है सर? बहुत ज़्यादा खुशी है। तो किवें रिहा एक्सपीरियंस तुहाडा वीजा हब नाल? वीजा हब नाल सर टीम ने बहुत कोऑपरेट किया। तुसीं मैनूं जिन्नी गाइडेंस दित्ती मैं उस हिसाब नाल सारे डॉक्यूमेंट तैयार किए फाइनली मेरा वीजा आ गया। एक बार मैं एक एजेंट नूं अप्रोच किया उन्हां दी ऐड देखी तो ऐड देख के मैं फस गया। तो मैं जो उन्होंने ऐड देखी मैं बहुत ज्यादा खुश सीगा कि ये वीजा उदे लवा देंगे पेपर तो लेंदे कोई नहीं। उन्होंने मेरा पासपोर्ट मंगया कहते स्टेटमेंट दे दो तो वीजा अपलाई कर दिता। ओके मेरा रिफ्यूजल हो गया। उदू बाद फिर मैं इंग्लैंड अप्रोच की एक उन्होंने गल की उन्होंने मेरा केस अपलाई किया फिर मेरी रिफ्यूजल आ गई। ओके तो फिर उदू बाद मैं एक होर एजेंट नू अप्रोच किया इतने इंडिया दे विच। ओके उहदे कोल गया उह कहिंदा भाजी कि मैं आफ्टर पैप भी काम करवा दूंगा ठीक है तुहाडी बैंकिंग बहुत सोहणी आ तुहाडे कोल पैसा वधिया फ्लो होंदा सारा कुछ करन दे बाद ਜਦੋਂ ਉਹਨੇ ਮੇਰਾ ਕੇਸ ਅਪਲਾਈ ਕੀਤਾ ਫਿਰ ਰਿਫਿਊਜ਼ਲ ਆ ਗਈ। ਫਿਰ ਉਹਨੇ ਮੇਰੀ ਪੈਪ ਅਪਲਾਈ ਕੀਤੀ ਥੋੜੇ ਟਾਈਮ ਬਾਅਦ ਤੇ ਮੈਨੂੰ ਪੈਪ ਦੇ ਵਿੱਚੋਂ ਵੀ ਮਤਲਬ ਕੋਈ ਰਿਸਪੌਂਸ ਨਹੀਂ ਮਿਲਿਆ ਤੇ ਉਹ ਕਹਿੰਦੇ ਤੁਸੀਂ ਕੋਰਟ ਦੇ ਵਿੱਚ ਜਾ ਸਕਦੇ ਆ। ਨਹੀਂ ਨਹੀਂ ਫਿਰ ਮੈਂ ਤੁਹਾਡੇ ਕੋਲ ਮਹਿੰਗਾ ਕੰਮ ਆ। ਹਾਂਜੀ ਫਿਰ ਮੈਂ ਤੁਹਾਡੇ ਕੋਲ ਆਇਆ ਸਾਰੇ ਡਾਕੂਮੈਂਟ ਦਿਖਾਏ ਤਾਂ ਤੁਸੀਂ ਮੈਨੂੰ ਇਹੀ ਕਿਹਾ ਕਿ ਤੁਹਾਡਾ ਕੇਸ 99% ਹੋਊਗਾ ਕਿਉਂਕਿ ਤੁਹਾਡੇ ਡਾਕੂਮੈਂਟ ਬਹੁਤ ਜ਼ਿਆਦਾ ਸੋਹਣੇ ਆ ਪਰ ਇਹਨੂੰ ਲਾਇਆ ਨਹੀਂ ਸਹੀ ਤਰੀਕੇ ਨਾਲ। ਫਿਰ ਸਰ ਆਪਾਂ ਕੇਸ ਅਪਲਾਈ ਕੀਤਾ ਸੀਗਾ ਤੇ 12ਵੇਂ ਮਹੀਨੇ ਪਿਛਲੇ ਸਾਲ ਫਿਰ ਮੇਰੀ ਰਿਫਿਊਜ਼ਲ ਆ ਗਈ। ਫਿਰ ਆ ਗਈ ਤੇ ਤੁਸੀਂ ਮੈਨੂੰ ਇਹੋ ਗੱਲ ਕਹੀ ਮੈਂ ਤੁਹਾਨੂੰ ਕਿਹਾ ਰਿਫਿਊਜ਼ਲ ਆ ਗਈ ਤੁਸੀਂ ਕਿਹਾ ਸਰ ਨਹੀਂ ਤੁਹਾਡਾ ਵੀਜ਼ਾ ਹੋਊਗਾ। ਬਿਲਕੁਲ ਕਿਉਂਕਿ ਰਿਫਿਊਜ਼ਲ ਦੇ ਵਿੱਚ ਵੀਜ਼ਾ ਆਫੀਸਰ ਨੇ ਬਹੁਤ ਗਲਤ ਐਲੀਗੇਸ਼ਨ ਲਿਖੇ ਸੀਗੇ। ਹਾਂਜੀ ਫਿਰ ਅਸੀਂ ਪ੍ਰੀ ਐਕਸ਼ਨ ਪ੍ਰੋਟੋਕਾਲ ਅਪਲਾਈ ਕੀਤੀ। ਹਾਂਜੀ ਬਹੁਤ ਸਾਰੇ ਕੁਸ਼ਚਨ ਆ ਤੁਸੀਂ ਗਾਈਡੈਂਸ ਬਹੁਤ ਵਧੀਆ ਦਿੱਤੀ ਮੇਰੇ ਡਾਕੂਮੈਂਟ ਜਿੰਨੇ ਵੀ ਸੀਗੇ ਕਿਉਂਕਿ ਮੈਂ ਆਪਦੀ ਫਾਈਲ ਤੋਂ ਆਪ ਖੁਸ਼ ਸੀਗਾ ਮੈਨੂੰ ਲੱਗਦਾ ਸੀ ਕਿ ਮੈਨੂੰ ਵੀਜ਼ਾ ਮਿਲਣਾ ਚਾਹੀਦਾ ਹੈ। ਬਿਲਕੁਲ ਤੁਸੀਂ ਆਪਾਂ ਫਾਈਲ ਕੀਤੀ ਜਿੰਨੀ ਵੀ ਚੀਜ਼ਾਂ ਸੀਗੀਆਂ ਮੈਂ ਐਕਸਪਲੇਨ ਕਰ ਸਕਦਾ ਕਿ ਮੇਰੀ ਫਾਈਲ 'ਚ ਆਹ ਚੀਜ਼ ਇਦਾਂ ਲੱਗੀ ਆ ਆਹ ਚੀਜ਼ ਇਦਾਂ ਲੱਗੀ ਆ ਤੇ ਬੈਂਕਿੰਗ ਨੂੰ ਲੈ ਕੇ ਮੈਨੂੰ ਇਹ ਪਤਾ ਸੀਗਾ ਕਿ ਮੈਨੂੰ ਬੈਂਕਿੰਗ ਨੂੰ ਲੈ ਕੇ ਕੈਨੇਡਾ ਵੀ ਮੈਨੂੰ ਰਿਫਿਊਜ਼ ਨਹੀਂ ਕਰ ਸਕਦਾ ਕਿਉਂਕਿ ਮੇਰੀ ਬੈਂਕਿੰਗ ਇੰਨੀ ਕਿ ਸੋਹਣੀ ਤੁਸੀਂ ਮੇਨਟੇਨ ਕਰਵਾਈ ਹੋਈ ਸੀ। ਕੀ ਬਾਤ ਹੈ। ਹਾਂਜੀ ਤੇ ਸਰ ਜਿਹਨਾਂ ਲੋਕਾਂ ਦੇ ਰਿਫਿਊਜ਼ ਹੱਲੇ ਹੋ ਰਹੇ ਨੇ ਜਾਂ ਉਹਨਾਂ ਵਾਸਤੇ ਕੀ ਮਤਲਬ ਤੁਹਾਡੀ ਐਡਵਾਈਸ ਹੋਏਗੀ? ਸਰ ਮੇਰੀ ਐਡਵਾਈਸ ਇਹ ਹੋਈ ਆ ਕਿ ਮਤਲਬ ਤੁਸੀਂ ਟਾਈਮ ਜ਼ਰੂਰ ਲੈਨੇ ਹੋ 2 ਦਿਨ ਵੀ ਮੰਥ ਦਾ ਕਿ ਬੈਂਕਿੰਗ ਸਹੀ ਕਰੋ ਬਿਲਕੁਲ ਪਰ ਜ਼ਰੂਰ ਇੱਥੇ ਵਿਜ਼ਿਟ ਜ਼ਰੂਰ ਕਰੋ ਇੱਕ ਵਾਰੀ ਆਓ ਕਿਉਂਕਿ ਤੁਸੀਂ ਇੱਥੇ ਆਓਗੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ ਆਪਣੀ ਫਾਈਲ ਦਾ। ਬਾਹਰੋਂ ਤੁਸੀਂ ਕਿਸੇ ਵੀ ਏਜੰਟ ਦੇ ਕੋਲੋਂ ਫਾਈਲ ਅਪਲਾਈ ਕਰਦੇ ਆ ਤੁਹਾਨੂੰ ਕੁਝ ਨਹੀਂ ਪਤਾ ਤੁਹਾਡੀ ਫਾਈਲ ਦੇ ਵਿੱਚ ਉਹ ਕੀ ਲਾ ਰਿਹਾ ਕਿੱਦਾਂ ਕਰ ਰਿਹਾ। ਬਿਲਕੁਲ ਇੱਥੇ ਤੁਹਾਨੂੰ ਤਾਂ ਆਪਦੀ ਫਾਈਲ ਦਾ ਸਾਰਾ ਕੁਝ ਪਤਾ ਹੋਊਗਾ। ਕੀ ਬਾਤ। ਸੋ ਮੇਨ ਇਹ ਆ ਕਿ ਇੱਥੇ ਆਓ ਵਿਜ਼ਿਟ ਕਰੋ ਸਭ ਨੂੰ ਮਿਲੋ ਤੇ ਵੀਜ਼ਾ ਲੈ ਕੇ ਚਲੇ ਜਾਓ। ਕੀ ਬਾਤ। ਥੈਂਕ ਯੂ ਸੋ ਮਚ ਸਰ ਮੇਰੇ ਵੱਲੋਂ ਮੇਰੀ ਪੂਰੀ ਟੀਮ ਵੱਲੋਂ ਇੱਕ ਵਾਰੀ ਫਿਰ ਬਹੁਤ ਬਹੁਤ ਮੁਬਾਰਕਾਂ ਸਰ। ਥੈਂਕ ਯੂ ਸਰ।